ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੈਟ ਮੀ ਬਿਗਿਨ ਵਿਦ ਅ ਕੁਐਸਚਨ। ਅਸੀਂ ਸਾਰੇ ਜਦੋਂ ਇਸ ਹਾਲ ਵਿੱਚ ਆਏ, ਸਾਰਿਆਂ ਨੇ ਇੱਕੋ ਰਾਹ ਤੋਂ ਆਇਆ। ਅਸੀਂ ਬਾਹਰ ਇਸ ਰਾਹ ਦੇ ਉੱਪਰ, ਦਰਵਾਜ਼ੇ ਦੇ ਉੱਪਰ ਇੱਕ ਪੋਸਟਰ ਲੱਗਿਆ ਸੀ। ਕਿੰਨੇ ਕਿੰਨੇ ਵੇਖਿਆ? ਕੋਈ ਦੱਸ ਸਕਦਾ ਕੀ ਸੀ ਉਸ ਪੋਸਟਰ ਤੇ? ਜੀ ਵੀ ਜੀ। ਜੇ ਅੱਜ ਇੱਥੇ ਅਸੀਂ 100 ਜੀ ਬੈਠੇ ਹਾਂ, ਉਹਦੇ 'ਚ ਸ਼ਾਇਦ 2 ਨੇ ਵੇਖਿਆ। ਇੱਕ ਹੋਰ ਸਵਾਲ, ਸਾਡੇ ਸਾਰਿਆਂ ਨਾਲ ਇੱਦਾਂ ਹੁੰਦਾ, ਅਸੀਂ ਕਿਤੇ ਬੈਠੇ ਹੁੰਦੇ ਹਾਂ, ਕਿਤੇ ਜਾ ਰਹੇ ਹੁੰਦੇ ਹਾਂ, ਅਤੇ ਕੋਈ ਸਾਨੂੰ ਕਹਿੰਦਾ ਤੁਸੀਂ ਉਹ ਵੇਖਿਆ ਸੀ, ਉਹ ਬੰਦਾ ਜਾ ਰਿਹਾ ਸੀ ਜਾਂ ਉਹ ਗੱਡੀ ਜਾ ਰਹੀ ਸੀ, ਐਂਡ ਅਸੀਂ ਕਹਿੰਦੇ ਹਾਂ ਦੇਖਿਆ ਤਾਂ ਸੀ ਪਰ ਮੈਂ ਵੇਖਿਆ ਨਹੀਂ, ਮੈਂ ਧਿਆਨ ਨਹੀਂ ਦਿੱਤਾ। ਸਾਰਿਆਂ ਨਾਲ ਹੁੰਦਾ ਇੱਦਾਂ। ਜਿਹੜੇ ਅਜੇ ਇੱਥੇ ਐਗਜ਼ਾਮਸ ਦੇ ਰਹੇ ਨੇ, ਹਲੇ ਸਕੂਲ ਦਾ ਬੋਝਾ ਢੋ ਰਹੇ ਜਾਂ ਹਲੇ ਪੜ੍ਹਦੇ ਹੈ, ਐਗਜ਼ਾਮਸ ਵਿੱਚ ਇੱਦਾਂ ਹੁੰਦਾ, ਕੋਈ ਕੁਐਸਚਨ ਆਇਆ ਐਂਡ ਸਾਡਾ ਧਿਆਨ ਜਾਂਦਾ ਹੈ ਔਰ ਬੁੱਕ 'ਚ ਇਸ ਪੇਜ 'ਤੇ ਇਸ ਜਗ੍ਹਾ 'ਤੇ ਉਸ ਜਵਾਬ ਸੀ ਇਹਦੇ ਬਾਰੇ ਲਿਖਿਆ ਸੀ, ਪਰ ਕੀ ਸੀ ਮੈਨੂੰ ਧਿਆਨ ਨਹੀਂ ਆ ਰਿਹਾ। ਹੁੰਦਾ ਇਸ ਤਰ੍ਹਾਂ ਬੱਚਿਆਂ ਨਾਲ। ਹੁਣ ਅਸੀਂ ਗੱਲ ਇੱਥੇ ਕਰ ਰਹੇ ਹਾਂ, ਗੁਰੂ ਨਾਨਕ ਸਾਹਿਬ ਦੀ ਗੱਲ ਕਰ ਰਹੇ ਹਾਂ, ਚਿੰਤਨ ਤੇ ਚੇਤਨਾ ਦੀ, ਤੇ ਇਹਦੇ 'ਚ ਇਹ ਸਵਾਲ ਕਿੱਥੋਂ ਆ ਗਏ? ਜੋ ਅਸੀਂ ਦੇਖਿਆ ਪਰ ਦੇਖਿਆ ਨਹੀਂ, ਉਹ ਸਾਡੇ ਚੇਤਨਾ ਦਾ ਹਿੱਸਾ। ਸਾਡੇ ਮਨ ਦੇ 2 ਹਿੱਸੇ ਹੁੰਦੇ ਨੇ, ਇੱਕ ਚੇਤ ਮਨ, ਅਵੇਅਰ, ਦ ਕੌਨਸ਼ੀਅਸ ਮਾਈਂਡ, ਤੇ ਇੱਕ ਅਚੇਤ ਮਨ, ਦ ਅਨਕੌਨਸ਼ੀਅਸ ਮਾਈਂਡ। ਸਾਡੇ ਮਨ ਦਾ 10% ਹਿੱਸਾ ਸਿਰਫ ਕੌਨਸ਼ੀਅਸ ਹੁੰਦਾ ਹੈ, ਅਵੇਅਰ ਹੁੰਦਾ ਹੈ, ਬਾਕੀ 90% ਸਾਡਾ ਅਨਕੌਨਸ਼ੀਅਸ ਹੁੰਦਾ ਹੈ। ਹੁਣ ਕੌਨਸ਼ੀਅਸ ਉਹ ਜੋ ਇਸੇ ਵੇਲੇ ਸਾਡੇ ਸਾਹਮਣੇ ਹੋ ਰਿਹਾ, ਜਿਹਨੂੰ ਅਸੀਂ ਅਟੈਂਡ ਕਰ ਰਹੇ ਹਾਂ, ਅਸੀਂ ਸਾਰੇ ਇੱਥੇ ਸੁਣ ਰਹੇ ਹਾਂ, ਅਸੀਂ ਕੌਨਸ਼ੀਅਸ ਹਾਂ। ਸਵੇਰੇ ਕੀ ਹੋਇਆ, ਸਭ ਤੋਂ ਪਹਿਲੇ ਕਿੰਨੇ ਕੀ ਬੋਲਿਆ, ਕੱਲ੍ਹ ਕੀ ਹੋਇਆ ਸੀ, ਉਹਦੇ ਨਾਲ ਮੇਰੀ ਲੜਾਈ ਚੱਲ ਰਹੀ, ਉਹਨੇ ਮੈਨੂੰ ਕੰਪਲੀਮੈਂਟ ਦਿੱਤਾ, ਇਹ ਸਾਰਾ ਕਿਹਦੇ 'ਚ? ਸਾਡੇ ਅਨਕੌਨਸ਼ੀਅਸ ਮਾਈਂਡ ਵਿੱਚ। ਹੁਣ ਜੇ ਗੱਲ ਕਰੀਏ ਤੇ ਕੌਨਸ਼ੀਅਸ ਅਨਕੌਨਸ਼ੀਅਸ ਮਾਈਂਡ ਦੀ ਸਾਡੇ ਚਿੰਤਨ ਨਾਲ, ਸਾਡੀ ਬੰਦਗੀ ਨਾਲ ਕੀ ਰਿਲੇਸ਼ਨ? ਇੱਕ ਸਵਾਲ ਹੋਰ ਸਾਰਿਆਂ ਨੂੰ, ਜੋ ਵੀ ਇੱਥੇ ਮਹਿਸੂਸ ਕਰਦੇ ਹੈ ਕਿ ਬੰਦਗੀ ਕਰਦਿਆਂ, ਬਾਣੀ ਪੜ੍ਹਦਿਆਂ ਮੇਰਾ ਮਨ ਨਹੀਂ ਟਿਕਦਾ, ਬਹੁਤ ਸਾਰੇ ਥਾਟਸ, ਬਹੁਤ ਸਾਰੇ ਖਿਆਲ ਆਉਂਦੇ ਹੈ, ਆਪਾਂ ਹੱਥ ਖੜੇ ਕਰੀਏ। ਉਹ ਖਿਆਲ ਕਿੱਥੋਂ ਆਉਂਦੇ ਹੈ? ਉਹ ਹੈ ਸਾਡਾ ਅਨਕੌਨਸ਼ੀਅਸ ਮਾਈਂਡ, ਸਾਡਾ ਅਚੇਤ ਮਨ। ਜਦੋਂ ਅਸੀਂ ਅੰਤਰਮੁਖੀ ਹੁੰਦੇ ਹਾਂ, ਜਦੋਂ ਅਸੀਂ ਅੰਦਰ ਵੱਲ ਧਿਆਨ ਦਿੰਦੇ ਹਾਂ, ਉਹ ਅੰਦਰ ਵੱਲ ਧਿਆਨ ਦੇਣਾ ਇੱਕ ਚਾਬੀ ਹੈ ਸਾਡੇ ਅਨਕੌਨਸ਼ੀਅਸ ਮਾਈਂਡ ਦੀ। ਕਿਉਂ ਨਹੀਂ ਅਸੀਂ ਗੱਲਾਂ ਕਰ ਰਹੇ ਤੇ ਉਹ ਖਿਆਲ ਆਉਂਦੇ, ਬਾਣੀ ਪੜ੍ਹਦੇ ਹਾਂ ਉਹ ਵੀ ਖਿਆਲ ਆਉਂਦੇ, ਜੋ ਅਸੀਂ ਬਾਅਦ 'ਚ ਸੋਚਦੇ ਆ ਕਿਵੇਂ ਗਏ ਮੇਰੇ ਮਨ 'ਚ? ਕਿਉਂਕਿ ਅੰਤਰਮੁਖੀ ਹੋਣਾ, ਸ਼ਬਦ ਜੋ ਹੈ ਉਹ ਚਾਬੀ ਹੈ ਉਸ ਅਨਕੌਨਸ਼ੀਅਸ ਮਾਈਂਡ ਦੀ। ਹੁਣ ਜਦੋਂ ਉਹ ਖਿਆਲ ਆਏ ਸਾਡੇ ਮਨ 'ਚ, ਅਸੀਂ ਕੀ ਕਰਦੇ ਹਾਂ? ਕੋਸ਼ਿਸ਼ ਕਰਦੇ ਹਾਂ ਉਹ ਖਿਆਲ ਰੁਕ ਜਾਣ। ਸਾਰੇ ਕਰਦੇ ਹਾਂ। ਅਸੀਂ ਕਈ ਵਾਰ ਆਪਣੇ ਆਪ ਨੂੰ ਮੂੰਹੋਂ ਕਹਿਣਾ ਵੀ ਸ਼ੁਰੂ ਕਰਦੇ ਹਾਂ ਕਿ ਬਸ ਕਰ, ਹੋਰ ਨਾ ਸੋਚ ਨਾ। ਅਸੀਂ ਸ਼ਬਦ ਵੱਲ ਧਿਆਨ ਲਾਈਏ, ਅਸੀਂ ਨਾ ਸੋਚੀਏ, ਅਸੀਂ ਉਹਨਾਂ ਖਿਆਲਾਂ ਨੂੰ ਦਬਾਉਂਦੇ ਹਾਂ। ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਐਂਡ ਉੱਥੇ ਹੀ ਅਸੀਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ। ਜਦੋਂ ਅਸੀਂ ਆਪਣੇ ਮਨ ਨੂੰ ਦਬਾ ਦਿੱਤਾ, ਉਦੋਂ ਹੋਰ ਉਛਲ ਕੇ ਬਾਹਰ ਆਏਗਾ। ਅਸੀਂ ਬੱਚਿਆਂ ਨਾਲ ਕਿਸੇ ਨਾ ਕਿਸੇ ਨੇ, ਸਾਰਿਆਂ ਨੇ ਛੋਟੇ ਛੋਟੇ ਬੱਚਿਆਂ ਨਾਲ ਜ਼ਰੂਰ ਡੀਲ ਕੀਤਾ ਹੋਏਗਾ, ਕਦੀ ਵੇਖਿਆ ਹੋਏਗਾ। ਜਿੰਨਾ ਅਸੀਂ ਉਹਨਾਂ ਨੂੰ ਮਨਾ ਕਰਾਂਗੇ ਨਾ, ਉਹਨਾਂ ਉਹ ਹੋਰ ਉਹ ਚੀਜ਼ ਕਰਨਗੇ। ਉਹੀ ਸਾਡਾ ਮਨ ਹੈ, ਜਿੰਨਾ ਅਸੀਂ ਦਬਾਵਾਂਗੇ ਉਹਨੇ ਉਹ ਹੋਰ ਜ਼ਿਆਦਾ ਵੱਧ ਕੇ ਉਹ ਖਿਆਲ ਸਾਡੇ ਸਾਹਮਣੇ ਲੈ ਕੇ ਆਏਗਾ। ਹੁਣ ਇਹਦਾ ਸੋਲਿਊਸ਼ਨ ਕੀ ਹੈ? ਅਸੀਂ ਗੱਲ ਕਰਦੇ ਹਾਂ ਕਿ ਭਾਈ ਸਾਹਿਬ ਜੀ ਨੇ ਵੀ ਗੱਲ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਨੇ, ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨਾਲ ਵਿਚਾਰ ਗੋਸ਼ਟੀਆਂ ਕੀਤੀਆਂ ਜੋ ਕਿ ਰੈਵੋਲਿਊਸ਼ਨਰੀ ਸਨ, ਜੋ ਕਿ ਰੈਵੋਲਿਊਸ਼ਨ ਲਿਆਉਣ ਦੇ ਕਾਬਿਲ ਸਨ, ਉਹਨਾਂ 'ਚੋਂ ਸਮਰੱਥਾ ਸੀ। ਗੱਲ ਕਰੀਏ ਸਿੱਧ ਗੋਸ਼ਟ ਦੀ, ਜਦੋਂ
ਸਿੱਧਾ ਨੇ ਮਹਾਰਾਜ ਨੂੰ ਪੁੱਛਿਆ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਐਂਡ ਗੁਰੂ ਨਾਨਕ ਪਾਤਸ਼ਾਹ ਬੀਇੰਗ ਦ ਹਾਈਐਸਟ ਆਫ ਮਨੋਵਿਗਿਆਨਿਕ, ਉਹਨਾਂ ਤੋਂ ਵੱਡਾ ਨਾ ਕੋਈ ਮਨੋਵਿਗਿਆਨਿਕ ਅੱਜ ਤੱਕ ਹੋਇਆ ਹੈ ਤੇ ਨਾ ਕਦੀ ਹੋਏਗਾ। ਉਹਨਾਂ ਨੇ ਸਾਨੂੰ ਇੱਕ ਸੈਂਟੈਂਸ 'ਚ, ਬਾਣੀ ਦੀ ਇੱਕ ਸੈਂਟੈਂਸ ਵਿੱਚ ਹੀ, ਇੱਕ ਤੁਕ ਵਿੱਚ ਹੀ ਸਾਨੂੰ ਉਹ ਜੀਵਨ ਦਾ ਇੱਕ ਕੀ ਬਖਸ਼ ਦਿੱਤੀ। ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡਾ ਮਨ ਨਹੀਂ ਟਿਕ ਰਿਹਾ, ਮਹਾਰਾਜ ਨੇ ਉੱਥੇ ਕੀ ਕਹਿ ਦਿੱਤਾ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਆਪਣੇ ਮਨ 'ਤੇ ਪਹਿਲੇ ਕਾਬੂ ਪਾਈਏ, ਵਿਚਾਰਾਂ 'ਤੇ ਪਹਿਲੇ ਕਾਬੂ ਪਾਈਏ, ਫਿਰ ਅਸੀਂ ਸ਼ਬਦ ਪੜ੍ਹਾਂਗੇ। ਭਾਵ ਅਸੀਂ ਮਨ ਨੂੰ ਉੱਪਰ ਰੱਖਿਆ ਤੇ ਸ਼ਬਦ ਨੂੰ ਥੱਲੇ ਕਰਤਾ। ਪਰ ਮਹਾਰਾਜ ਕੀ ਕਹਿੰਦੇ ਆ? ਸ਼ਬਦ ਗੁਰੂ, ਉਸ ਸ਼ਬਦ ਤੋਂ ਹੀ ਸੁਰਤ ਦੀ ਉਪਜ ਹੋਣੀ ਹੈ, ਉਸ ਸ਼ਬਦ ਤੋਂ ਹੀ ਸੁਰਤ ਪੈਦਾ ਹੋਣੀ ਹੈ। ਹੁਣ ਕਿਵੇਂ ਸਾਡੀਆਂ ਕਰਮ ਇੰਦਰੀਆਂ ਤੋਂ ਗਿਆਨ ਇੰਦਰੀਆਂ, ਮਨ, ਬੁੱਧੀ, ਫਿਰ ਚਿੱਤ ਤੱਕ ਇਹ ਸਾਰੇ ਆਊਟਰ ਐਕਸਪੀਰੀਐਂਸਿਸ ਪਹੁੰਚਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੋ ਜਾਂਦਾ। ਪਰ ਇੱਥੇ ਸਮਝਣ ਯੋਗ ਗੱਲ ਕੀ ਹੈ? ਸ਼ਬਦ ਤੋਂ ਹੀ ਸਾਡੀ ਸੁਰਤ ਨੇ ਉਪਜਣਾ ਹੈ। ਐਂਡ ਮਹਾਰਾਜ, ਅਸੀਂ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਮੰਨੈ ਸੁਰਤ ਹੋਵੇ ਮਨ ਬੁੱਧ, ਕਿ ਜਦੋਂ ਅਸੀਂ ਮਹਾਰਾਜ ਨੂੰ, ਅਸੀਂ ਸਿਰਫ ਇਹੀ ਗੱਲ ਮੰਨ ਲਈਏ ਨਾ, ਸ਼ਬਦ ਗੁਰੂ, ਅਸੀਂ ਸ਼ਬਦ ਨੂੰ ਹੀ ਗੁਰੂ ਮੰਨ ਲਈਏ, ਉਹਦੇ ਨਾਲ ਕੀ ਹੋਏਗਾ? ਸਾਡਾ ਮਨ, ਸਾਡਾ ਜੋ ਚੇਤਨ ਮਨ ਹੈ, ਸਾਡਾ ਜੋ ਚਿੱਤ ਹੈ, ਉਹ ਆਪ ਹੀ ਉੱਪਰ ਨੂੰ ਉੱਠ ਜਾਵੇਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਮਨ ਨੂੰ ਦਬਾਈਏ, ਪਰ ਮਹਾਰਾਜ ਤੇ ਕਹਿ ਰਹੇ ਹਾਂ ਮਨ ਤੇ ਚੱਲਦਾ ਰਹਿਣਾ। ਆਪਾਂ ਕਿੱਥੇ ਧਿਆਨ ਦੇਈਏ? ਅਸੀਂ ਸ਼ਬਦ ਤੇ ਧਿਆਨ ਦੇਈਏ। ਹੁਣ ਮਹਾਰਾਜ ਗੱਲ ਕਰਦੇ ਕਮਲ ਦੇ ਫੁੱਲ ਦੀ। ਮਹਾਰਾਜ ਉਦਾਹਰਨ ਦਿੰਦੇ ਹੈ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਹੁਣ ਉਹ ਕਮਲ ਜੋ ਹੈ ਉਹ ਕਿੱਚੜ ਦੇ ਨਾਲ ਤੇ ਹੈ, ਪਰ ਉਹ ਕਿੱਚੜ ਤੋਂ ਉੱਪਰ ਹੈ। ਅਸੀਂ ਸਾਰੇ ਮੈਟਰੋ ਤੇ ਟਰੈਵਲ ਕਰਦੇ ਹਾਂ, ਸਭ ਨੇ ਕਦੀ ਨਾ ਕਦੀ ਮੈਟਰੋ ਤੇ ਟਰੈਵਲ ਕੀਤਾ, ਜਾਂ ਅਸੀਂ ਬ੍ਰਿਜਸ ਤੋਂ ਹੋ ਕੇ ਨਿਕਲਦੇ ਹਾਂ, ਅਸੀਂ ਬਹੁਤ ਸਾਰੇ ਗੱਡੀਆਂ ਦੇ ਵਿੱਚੋਂ ਹੋ ਕੇ ਨਿਕਲਦੇ ਹਾਂ। ਇੱਕ ਬੇਨਤੀ ਸਾਰਿਆਂ ਨੂੰ, ਅਸੀਂ ਇੱਕ ਵਾਰੀ ਚਾਹੇ ਮੈਟਰੋ ਤੇ ਜਾ ਰਹੇ ਹਾਂ, ਇੱਕ ਉੱਚੀ ਥਾਂ ਤੇ ਖੜੇ ਹੋ ਕੇ ਉਸ ਭੀੜ ਭਾੜ ਨੂੰ ਵੇਖੀਏ, ਉਹਨਾਂ ਲੋਕਾਂ ਨੂੰ ਆਉਂਦੇ ਜਾਂਦੇ ਵੇਖੀਏ। then we would realize ਕਿ ਉਹ ਹੀ ਸਾਡਾ ਮਨ ਹੈ, ਉਹੀ ਸਾਡੇ ਥਾਟਸ ਨੇ। ਕੋਈ ਆ ਰਿਹਾ ਹੈ, ਕੋਈ ਜਾ ਰਿਹਾ ਹੈ, ਸਾਰੇ ਭੱਜ ਰਹੇ ਨੇ। ਸਾਡਾ ਅਨਕੌਂਸ਼ੀਅਸ ਮਾਈਂਡ ਵਿੱਚ ਵੀ ਇਹੀ ਹੋ ਰਿਹਾ, ਥਾਟਸ ਆ ਰਹੇ ਨੇ, ਜਾ ਰਹੇ ਨੇ, ਐਂਡ ਸਾਨੂੰ ਡਿਸਟਰਬ ਕਰ ਰਹੇ ਨੇ। ਐਂਡ ਜਦੋਂ ਅਸੀਂ ਉਹਨਾਂ ਥਾਟਸ ਦੇ ਪਾਰਟ ਹੋ ਗਏ, ਮਹਾਰਾਜ ਜਿੱਥੇ ਸਾਨੂੰ ਜਾਗਣ ਦੀ ਗੱਲ ਕਰਦੇ ਆ, ਮਾਫ ਕਰਿਓ, ਅਸੀਂ ਸੁੱਤੇ ਰਹਿ ਜਾਵਾਂਗੇ। ਜਦੋਂ ਅਸੀਂ ਹੁਣ ਇੱਥੇ ਅਸੀਂ ਕਰਨਾ ਕੀ ਹੈ? ਅਸੀਂ ਸਿਰਫ ਤੇ ਸਿਰਫ ਆਪਣੇ ਉਹਨਾਂ ਥਾਟਸ ਨੂੰ ਆਬਜ਼ਰਵ ਕਰਨਾ ਹੈ, ਕੁਛ ਨਹੀਂ ਕਰਨਾ ਹੋਰ, ਸਿਰਫ ਆਬਜ਼ਰਵ ਕਰਨਾ ਹੈ। ਜੇ ਸਮਾਂ ਅਲਾਉ ਕਰਦਾ, ਆਪਾਂ ਸਾਰੇ 1 ਮਿੰਟ ਲਈ ਆਪਣੀਆਂ ਅੱਖਾਂ ਬੰਦ ਕਰੀਏ, ਪਿੱਛੇ ਆਰਾਮ ਨਾਲ ਰਿਲੈਕਸ ਹੋ ਕੇ ਬੈਠੀਏ। ਇੱਕ ਸ਼ਬਦ ਮਹਾਰਾਜ ਨੇ ਸਾਨੂੰ ਗੁਰਮੰਤਰ ਬਖਸ਼ਿਆ ਹੈ, ਵਾਹਿਗੁਰੂ। ਅਸੀਂ ਸਿਰਫ ਉਸ ਸ਼ਬਦ 'ਤੇ ਧਿਆਨ ਲਾਉਣਾ ਹੈ। ਸਾਡੇ ਥਾਟਸ ਆਉਣਗੇ, ਅਸੀਂ ਸਿਰਫ ਉਹਨੂੰ ਆਬਜ਼ਰਵ ਕਰਨਾ ਹੈ, ਜਿਵੇਂ ਕਿ ਅਸੀਂ ਇੱਕ ਬ੍ਰਿਜ ਦੇ ਉੱਪਰ ਖੜੇ ਹੋ ਕੇ ਆਉਂਦੇ ਜਾਂਦੇ ਟ੍ਰੈਫਿਕ ਨੂੰ ਆਬਜ਼ਰਵ ਕਰ ਰਹੇ ਹਾਂ। ਅਸੀਂ ਕਿਸੇ ਵੀ ਥਾਟ 'ਤੇ ਧਿਆਨ ਨਹੀਂ ਦੇਣਾ, ਸਿਰਫ ਆਬਜ਼ਰਵ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ। ਇੰਨੇ ਕੁ ਸਮੇਂ 'ਚ ਕਿੰਨੇ ਸਾਰੇ ਥਾਟਸ ਆਏ। ਹੁਣ ਇਹ ਥਾਟਸ ਜਦੋਂ ਵੀ ਅਸੀਂ ਬਾਣੀ ਪੜ੍ਹਾਂਗੇ ਸਾਨੂੰ ਡਿਸਟਰਬ ਕਰਨਗੇ ਹੀ ਕਰਨਗੇ, ਕਿਉਂਕਿ ਉਹਨਾਂ ਦਾ ਕੰਮ ਹੈ, ਉਹਨਾਂ ਦੀ ਨੇਚਰ ਹੈ। ਅਸੀਂ ਕਿਸੇ ਦੀ ਨੇਚਰ ਨਹੀਂ ਬਦਲ ਸਕਦੇ। ਸਾਡੇ ਅਨਕੌਂਸ਼ੀਅਸ ਮਾਈਂਡ ਦੀ ਨੇਚਰ ਹੀ ਇਹ ਹੈ ਕਿ ਉਹ ਥਾਟਸ ਜਦੋਂ ਵੀ ਅਸੀਂ ਅੰਤਰਮੁਖੀ ਹੋਈਏ, ਆਪਣੇ ਵੱਲ ਧਿਆਨ ਦੇਈਏ, ਅੰਦਰ ਵੱਲ ਨੂੰ, ਮਨ ਵੱਲ ਨੂੰ ਧਿਆਨ ਦੇਈਏ, ਉਹ ਥਾਟਸ ਆਉਣਗੇ। ਉਹਦਾ ਵੀ ਸੋਲਿਊਸ਼ਨ ਮਹਾਰਾਜ ਨੇ ਬਖਸ਼ਿਆ। ਮਹਾਰਾਜ ਕਹਿੰਦੇ ਹੈ, ਮਨ ਕੀ ਪਤਰੀ ਵਾਚਣੀ ਸੁਖੀ ਹੂੰ ਸੁਖ ਸਾਰ। ਫਰੀਦ ਜੀ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼। ਅਸੀਂ ਆਪਣੇ ਮਨ ਨੂੰ ਆਪ ਖੋਜਣਾ ਹੈ, ਆਪਣੇ ਮਨ ਦੀ ਪੱਤਰੀ ਅਸੀਂ ਆਪ ਵਾਚਣੀ ਹੈ ਰੋਜ਼, ਤਾਂ ਜੋ ਜਦੋਂ ਸਾਡਾ ਵੇਲਾ ਹੋਵੇ ਬਾਣੀ ਪੜ੍ਹਨ ਦਾ, ਉਸ ਵੇਲੇ ਤੱਕ ਸਾਡੇ ਜੋ ਵਿਚਾਰ ਹੈਗੇ ਉਹ ਸਾਡੇ ਵਾਸਤੇ ਸਿਰਫ ਆਉਣ ਜਾਣ ਵਾਲੀ ਚੀਜ਼ ਹੋਵੇ। ਮਹਾਰਾਜ ਨੇ ਸਾਨੂੰ ਜੋੜਿਆ ਸ਼ਬਦ ਨਾਲ, ਅਸੀਂ ਕੇਵਲ ਉਸ ਸ਼ਬਦ ਨਾਲ ਜੁੜੀਏ ਅਤੇ ਉਹਨਾਂ ਵਿਚਾਰਾਂ ਵੱਲ ਨਾ ਧਿਆਨ ਦਿੰਦੇ ਹੋਏ ਉਸ ਸ਼ਬਦ ਨੂੰ ਗੁਰੂ ਮੰਨ ਕੇ ਕੇਵਲ ਉਸ ਸ਼ਬਦ ਨਾਲ ਹੀ ਜੁੜੀਏ। ਬੇਅੰਤ ਭੁੱਲਾਂ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।